वार्ड नंबर 36 जलंधर वेस्ट विच और आदरणीय कौंसलर श्री बचनलाल जी के निवास से पहुंच चुके हैं। आओ उन्होंने गलबात करिए। श्री बचनलाल जी कौंसलर साहब जी, सब तो पहला तो साढ़े चैनल पंजाब फोकस के स्वागत है। सारों पहला तो मैं पंजाब फोकस चैनल का बहुत धन्यवाद करना कि जिहड़ा साडियां अज कोई भी काम कीता है तुसीं लोकां दे विच खुला रहे हो, इस करके सारों पहला तुहाडा बहुत बहुत पूरी टीम का धन्यवाद। सर जिस तरह साढ़े देखने आया कि साड़ी टीम तुहाडी कार्यशैली नूं लगातार देख रही है, किस तरह तुसीं एक कौंसलर होण दा जिहड़ा सबूत जिहड़ा जनता दे विच जाके दे रहे हो और जनता ने जिस कदर तुहानूं वोटां पाईआं सन तुसीं उहनां दी उम्मीदां ते बिल्कुल खरे उतर रहे हो। जो गल करिए राशन की, तो तुम गली गली जाके घर घर जाके ये राशन जिहड़ा आप अपने हत्थी मुहैया करवा रहे हो ताकि कोई घर जिहड़ा इस राशन तो वांझा ना रह सके और तुहाडी जिहड़ी मेहनत जिहड़ी रंग ला रही है। तो अज जिहड़ा तुसीं एक काम करन जा रहे हो अपने इलाके नूं सैनिटाइजर करन जा रहे हो, जिस दे तहत अज जिहड़ी मशीन है वह भी मैं कहते इलाके दे विच ताकि इत्थों दे लोग जिहड़े हन किसी भी महामारी तों सुरक्षित रहन और उस उपराले नूं अज जिहड़ा अमली रूप देण जा रहे हन कौंसलर साहब जी, तो उन्होंने दफ्तर में सैनिटाइजर की मशीन भी पहुँच चुकी है। तो सर तुसीं अपने इलाके नूं मतलब कि सुरक्षा की भावना नाल किस तरह देख रहे हो? सारों पहला तो वैसे जी तुम राशन की गल की है, मेरी मैक्सीमम कोशिश जेडे गरीब लोग ही जेडे जिन्होंने जरूरतमंद लोग ही उन्होंने तक तकरीबन हर घर राशन जोड़ा पहुँचाया गया और जोड़ा को रह भी गया, मेरी कोशिश है कि उन्होंने लोगों तक भी जोड़ा राशन पहुँचाया गया। तकरीबन 700-800 घर राशन जोड़ा दिता गया और हूँ जोड़ा एक करोना बीमारी एक बहुत भयानक बीमारी है, इस वक्त पूरे संसार को करोना ने अपनी चपेट च लिया होया, इस करके जेडे अपने आप में सुपर पावर समझते ही वह भी अज जिहड़ा मेरा ख्याल है करोना अगे फेल होंदे नज़र आ रहे हैं। इस नूं मद्देनज़र रखते हुए अज साडे टीम ने अपने वार्ड के अंदर, क्योंकि आपां पहला भी 3 वारी सैनिटाइजर जिहड़ा अपनी वार्ड के अंदर करा चुके हैं, 2 वारी ट्रैक्टर नाल कराया क्योंकि साडे माणयोग MLA श्री शशी रिंकू जी उन्होंने भी सानू पूरा सहयोग दिता है सैनिटाइजर कराने च और जिहड़ा राशन लोगों तक पहुँचाया गया उस विच भी उन्होंने सानू बहुत सहयोग दिता है। इस करके अज जिहड़ियां साडियां बहुत तंग गलियां जिथे ट्रैक्टर नहीं जा सकता उत्थे अज जिहड़ा वी आपां सैनिटाइजर करन लई जा रहे हैं ता कि जिहड़ा इह बीमारी का प्रकोप है वह घट सके। तो सर जिस तरह तुसीं देख रहे हो कि अजकल जिहड़े करोना का डर जिहड़ा सारे पासे फैलिया है और इस नूं मद्देनज़र असीं बहुत सारे जिहड़े प्रवासी लोग हन जिहड़े फसे हुए हैं जिहड़े अपने घरां नूं जाना चाहुंदे हन और सरकार वल्लों बहुत वड्डे पद्धर दे उत्ते जिहड़े उपराले कीते जा रहे हैं, कि तुहाडे इलाके दे विच वी कुछ इहो जिहे प्रवासी लोग हन जो अपने अपने घरां दे विच वापस जा रहे हैं, तो उन्हां बारे तुसीं की कर रहे हो? मेरा ख्याल है कि साडे इलाके दे अंदर बहुत घट लोग ने जिहड़े वापस जा रहे हैं, कुछ चंद लोग ने जिहड़े अपने प्रवासी ने अपने वापस जा रहे हैं, नहीं तो मोस्टली लोग इत्थे तकरीबन इन्हां नूं सारिआं नूं राशन मिल रहा है और सही ढंग नाल रह रहे हैं। मेरे ख्याल है कि बहुत घट गिनती जिहड़े ने वापस जा रहे हैं, बाकी इत्थे सारे सही ढंग नाल रह रहे हैं। तो जिस तरह सर ने सानूं दस्सिया कि मेरा इन्हां दा जिहड़ा इलाका है वार्ड नंबर 36 और इन्हां दे विच ये आप जद्दोजहद कर रहे हैं, क्योंकि चप्पे चप्पे ते जाके देख रहे हैं कि किस जगह के उत्ते राशन की जिहड़ी खास जरूरत है, बहुत ही मतलब कि वधिया उपराले कर रहे हैं। ये एक कौंसलर होण दा पूरा पूरा फर्ज जिहड़ा वो अदा कर रहे हैं। तो दस्सिया इन्होंने कि साडे इलाके दे विच कोई इहो जिहा प्रवासी नहीं है जित तक ये राशन जिहड़ा मुहैया नहीं करवाया, क्योंकि आप ही अपने हत्थी जाके दे के आए हैं और बहुत ही वड्डे लैवल दे उपर ये अपना कार्य कर रहे हैं। तो असीं बहुत बहुत धन्यवादी हाँ श्री बचनलाल जी दे। मैं भी बहुत धन्यवादी हाँ कि जिन्होंने अपने इन्नी मेहनत करके साडा जिहड़ा गतिविधियां ने लोगों के पहुँचा रहे हैं, इस करके चैनल का ही पूरी टीम का मैं बहुत धन्यवाद करता। सारी भी कोशिश होंगी है कि उस शख्स के कमां नूं शलांघा और मतलब कि नमस्कार किया जाए, सलूट किया जाए, जिहड़ा इंसान अपने फील्ड दे विच जाके लगातार 24 घंटे जिहड़ा वह काम कर रहे हैं, चाहे किसी नूं 10 बजे भी जरूरत रात की पै गई है या किसी नूं 4 बजे भी जरूरत पई है, तो वह बिल्कुल यत्नशील है और बिल्कुल तैयार बर तैयार है जनता की। मौजूदा कौंसलर श्री बचनलाल की रहनुमाई हेठ जो लोगों की सुरक्षा में लैके स्प्रे किया जा रहा है और मैं अपने दफ्तर में दिखाना चाहता हाँ किस तरह श्री बचनलाल जी इस उम्र के अपने कौंसलर होने का जरा लोगों किस तरह सबूत दे रहे हैं और लोगों की सुरक्षा में लैके जदोजहद और सारे में जुड़े हुए हैं। आओ इन्होंने गलबात करिए।
ਕੌਂਸਲਰ ਸਾਹਿਬ ਜੀ ਸਾਡੇ ਚੈਨਲ ਪੰਜਾਬ ਫੋਕਸ ਟੀਵੀ 'ਚ ਤੁਹਾਡਾ ਸਵਾਗਤ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਚੈਨਲ ਵਾਲਿਆਂ ਦਾ, ਪੂਰੀ ਟੀਮ ਦਾ। ਸਾਡੀ ਟੀਮ ਲਗਾਤਾਰ ਦੇ ਰਹੀ ਹੈ ਕਿ ਤੁਸੀਂ ਬਿਲਕੁਲ ਗਤੀਸ਼ੀਲ ਹੋ ਔਰ ਪੱਪਾ ਪਾ ਰਹੋ, ਲੋਕਾਂ ਦੇ ਸੁਰੱਖਿਆ ਨੂੰ ਲੈ ਕੇ ਤੁਸੀਂ ਆਪਣੀ ਜਾਨ ਜਿਹੜੀ ਉਹ ਜੋਖਮ ਦੇ ਵਿੱਚ ਪਾ ਰਹੇ ਹੋ ਔਰ ਅੱਜ ਜਿਹੜਾ ਸੈਨੀਟਾਈਜ਼ਰ ਜਿਹੜਾ ਕੀਤਾ ਜਾ ਰਿਹਾ ਤਾਂ ਕਿ ਲੋਕ ਤੁਹਾਡੇ ਵਾਰਡ ਦੇ ਲੋਕ ਜਿਹੜੇ ਹਨ ਉਹ ਸੁਰੱਖਿਅਤ ਰਹਿਣ ਔਰ ਤੁਹਾਡਾ ਇਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ? ਮੈਂ ਤਾਂ ਇਹੀ ਕਹਿੰਦਾ ਕਿ ਆਪਣੇ ਕਰੋਨਾ ਬਿਮਾਰੀ ਜਿਹੜੀ ਹੈ ਇਹਨੂੰ ਭਜਾਉਣਾ ਚਾਹੀਦਾ, ਡਰਨਾ ਨਹੀਂ ਚਾਹੀਦਾ। ਆਪਾਂ ਭਾਵੇਂ ਆਪਣੀ ਜਾਨ ਜੋਖਮ 'ਚ ਪਾ ਕੇ ਪਰ ਲੇਕਿਨ ਜਿਹੜਾ ਪੂਰੇ ਇਲਾਕੇ ਦੇ ਅੰਦਰ ਸੈਨੇਟਾਈਜ਼ਰ ਕਰਾ ਕੇ ਆਪਣੀ ਜਾਨ ਪਾਏ ਜੋਖਮ ਵਿੱਚ ਪਏ ਹੈ, ਪਰ ਲੇਕਿਨ ਲੋਕਾਂ ਨੂੰ ਸੁਰੱਖਿਅਤ ਜ਼ਰੂਰ ਰੱਖਣਾ ਚਾਹੀਦਾ। ਲੋਕਾਂ ਦੀ ਸੁਰੱਖਿਆ ਲਈ ਸਾਡਾ ਫਰਜ਼ ਬਣਦਾ ਕਿ ਚਾਹੇ ਜਾਨ ਵੀ ਜਾਏ ਫਿਰ ਵੀ ਆਪਾਂ ਲੋਕਾਂ ਲਈ ਕੌਂਸਲਰ ਦੇ ਤੌਰ 'ਤੇ ਕੰਮ ਕਰਨਾ ਚਾਹੀਦਾ। ਸਰ ਜਿਹੜੇ ਲੋਕ ਇੱਥੋਂ ਅੱਜ ਦੇ ਦੋ ਦਿਨ ਜਿਹੜੇ ਪ੍ਰਵਾਸੀ ਲੋਕ ਹੈ ਜਿਹੜੇ ਇੱਥੋਂ ਪਲੈਨ ਕਰ ਰਹੇ ਹਨ ਔਰ ਤੁਹਾਡੇ ਇਲਾਕੇ ਦੇ ਵਿੱਚ ਵੀ ਕੁਛ ਲੋਕ ਪਲੈਨ ਕਰ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਬਹੁਤ ਘੱਟ ਲੋਕ ਨੇ ਜਿਹੜੇ ਵੈਸੇ ਮੇਰੀ ਵਾਰਡ ਦੇ ਅੰਦਰੋਂ ਪਲੈਨ ਕਰ ਰਹੇ ਨੇ, ਮੋਸਟਲੀ ਲੋਕ ਜਿਹੜੇ ਨੇ ਇੱਥੇ ਹੀ ਰਹਿ ਰਹੇ ਨੇ। ਉਹਨਾਂ ਨੂੰ ਹੁਣ ਤਕਰੀਬਨ ਵੈਸੇ ਗੌਰਮੈਂਟਾਂ ਨੂੰ ਰਾਸ਼ਨ ਵੀ ਮਿਲ ਰਿਹਾ ਔਰ ਸਹੀ ਢੰਗ ਨਾਲ ਰੱਖਿਆ। ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ। ਜਲੰਧਰ ਵੈਸਟ ਵਿੱਚ ਸ਼੍ਰੀ ਬਚਨਾ ਜੀ ਔਰ ਇਹ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਉਹਨਾਂ ਵੱਲੋਂ ਕੁਛ ਪ੍ਰਯਾਸ ਜਿਹੜੇ ਕੀਤੇ ਜਾ ਰਹੇ ਸਨ। ਕੁਛ ਦਿਨ ਪਹਿਲਾਂ ਇਹਨਾਂ ਗੱਡੀਆਂ ਵਿੱਚ ਜਿਹੜਾ ਸੀ ਉਹ ਲਾਗੇ ਲਾਗੇ ਪਰਤ ਗਿਆ ਸੀ ਤਾਂ ਕਿ ਇਸ ਗਲੀ ਵਿੱਚ ਕੋਈ ਵੱਡੀਆਂ ਗੱਡੀਆਂ ਨਹੀਂ ਆ ਸਕੀਆਂ ਸਨ ਔਰ ਸ਼੍ਰੀ ਬਚਨਾ ਜੀ ਵੱਲੋਂ ਇਹ ਪ੍ਰਯਾਸ ਕੀਤਾ ਗਿਆ ਹੈ ਕੈਨੀ ਦੇ ਜ਼ਰੀਏ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਅੱਜ ਕਲਾਕਾਰਾਂ ਨੂੰ ਜਿਹੜੇ ਦਰਵਾਜ਼ੇ ਨਾਲ ਗੱਡੀਆਂ ਨੂੰ ਸੈਨੀਟਾਈਜ਼ਰ ਕਰ ਜਾ ਰਹੇ ਹਨ। ਸਾਡੇ ਨਾਲ ਸ਼੍ਰੀ ਬਚਨਾ ਜੀ ਜਿਹੜਾ ਕੌਂਸਲਰ ਕਾਂਗਰਸ ਪਾਰਟੀ ਤੋਂ ਸਾਡਾ ਜੁੜੇ ਹਨ ਉਹਨਾਂ ਨਾਲ ਗੱਲਬਾਤ ਕਰੀਏ। ਸਭ ਤੋਂ ਪਹਿਲਾਂ ਸਰ ਜੀ ਸਾਡਾ ਚੈਨਲ ਪੰਜਾਬ ਫੋਕਸ ਟੀਵੀ ਤੁਹਾਡਾ ਸਵਾਗਤ ਹੈ ਜੀ। ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਕਿ ਕੌਂਸਲਰ ਲੋਕਾਂ ਨੇ ਉਮੀਦਾਂ ਦੇ ਨਾਲ ਚੁਣਿਆ ਸੀ, ਤੁਸੀਂ ਉਹਨਾਂ ਉਮੀਦਾਂ ਦੇ ਬਿਲਕੁਲ ਖੜੇ ਹੋ ਗਏ ਔਰ ਤੁਸੀਂ ਲਗਾਤਾਰ ਜਿਹੜਾ ਉਹ ਤੁਹਾਡੀਆਂ ਗਤੀਵਿਧੀਆਂ ਜਾਰੀ ਰਹਿੰਦੀਆਂ ਹਨ ਔਰ ਅੱਜ ਦੇਖਣ ਦੇ ਵਿੱਚ ਆਇਆ ਹੈ ਕਿ ਜਿਨ੍ਹਾਂ ਗੱਡੀਆਂ ਦੇ ਵਿੱਚ ਸੈਨੀਟਾਈਜ਼ਰ ਦੀ ਗੱਡੀ ਨਹੀਂ ਸੀ ਆ ਸਕੀ ਉਹਨਾਂ ਗੱਡੀਆਂ ਕਰਨ ਵਾਸਤੇ ਤੁਸੀਂ ਕੁਛ ਉਪਰਾਲੇ ਕੀਤੇ ਜਾ ਰਹੇ ਹਨ। ਜਲੰਧਰ ਵੈਸਟ ਵਿੱਚ ਜਿੱਥੋਂ ਦੇ ਕੌਂਸਲਰ ਹਨ ਸ਼੍ਰੀ ਬਚਨਾ ਜੀ ਉਹਨਾਂ ਦੀ ਆਵਾਜ਼ ਪਹੁੰਚ ਚੁੱਕੇ ਹਾਂ ਔਰ ਤੁਸੀਂ ਦੇਖ ਰਹੇ ਹੋ ਕਿ ਸ਼੍ਰੀ ਬਚਨਾ ਜੀ ਕਿਸ ਤਰ੍ਹਾਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਜਿਹੜਾ ਉਹ ਕਿਸ ਤਰ੍ਹਾਂ ਅਵੇਅਰ ਹਨ ਅਤੇ ਸਾਡੇ ਨਾਲ ਜੁੜੇ ਹਨ ਆਉਣ ਵਾਲੇ ਗੱਲਬਾਤ ਕਰੀਏ ਜੀ। ਹੈ ਸ਼੍ਰੀ ਬਚਨਾ ਜੀ ਕੌਂਸਲਰ ਸਾਹਿਬ ਜੀ ਤੁਹਾਡਾ ਸਾਡੇ ਚੈਨਲ ਪੰਜਾਬ ਫੋਕਸ ਟੀਵੀ ਤੁਹਾਡਾ ਸਵਾਗਤ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਫੋਕਸ ਚੈਨਲ ਵਾਲਿਆਂ। ਸਾਡੀ ਟੀਮ ਤੁਹਾਨੂੰ ਲਗਾਤਾਰ ਵਾਚ ਕਰ ਰਹੀ ਹੈ ਕਿਸ ਤਰ੍ਹਾਂ ਤੁਸੀਂ ਆਪਣਾ ਇੱਕ ਕੌਂਸਲਰ ਦਾ ਫਰਜ਼ ਹੋਣ ਜਿਹੜਾ ਉਹ ਸਮੂਹ ਦੇ ਰਹੇ ਲੋਕਾਂ ਨੂੰ ਔਰ ਜਗ੍ਹਾ ਜਗ੍ਹਾ 'ਤੇ ਆ ਕੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਤੁਸੀਂ ਬਿਲਕੁਲ ਅਵੇਅਰ ਹੋ ਔਰ ਅੱਜ ਉਹਨਾਂ ਗੱਡੀਆਂ 'ਤੇ ਤੁਸੀਂ ਪਹੁੰਚੋ ਜਿਨ੍ਹਾਂ ਗੱਡੀਆਂ ਦੇ ਵਿੱਚ ਟਰੈਕਟਰ ਜਿਹੜੀ ਵੱਡੀ ਮਸ਼ੀਨ ਜਿਹੜੀ ਸੀ ਨਹੀਂ ਜਾ ਸਕਦੀ ਸੀ ਔਰ ਤੁਹਾਡੀ ਲਗਾਤਾਰ ਕੋਸ਼ਿਸ਼ ਹੈ ਕਿ ਕੋਈ ਮੇਰਾ ਘਰ ਵਾਰਡ ਦਾ ਇਹੋ ਜਿਹਾ ਰਹਿ ਨਾ ਜਾਵੇ ਜੇ ਕੋਈ ਅਣਸੁਖਾਵੀ ਕੋਈ ਘਟਨਾ ਵਾਪਰ ਜਾਏ। ਇਸ ਵਾਰਡ ਨੂੰ ਲੈ ਕੇ ਤੁਸੀਂ ਬਹੁਤ ਅਵੇਅਰ ਹੋ, ਇਸ ਦੇ ਬਾਰੇ ਤੁਸੀਂ ਕੀ ਕਹੋਗੇ? ਮੈਂ ਤਾਂ ਇਹ ਚਾਹੁੰਦਾ ਕਿ ਜਿੱਥੇ ਪਹਿਲਾਂ ਟਰੈਕਟਰ ਗਿਆ ਟਰੈਕਟਰ ਨਾਲ ਕਰਾਈ ਗਈ ਔਰ ਜਿਹੜੀਆਂ ਬਹੁਤ ਤੰਗ ਗਲੀਆਂ ਨੇ ਜਿੱਥੇ ਟਰੈਕਟਰ ਨਹੀਂ ਜਾਂਦਾ ਉੱਥੇ ਤਕਰੀਬਨ ਆਪਾਂ ਹੱਥ ਵਾਲੀ ਮਸ਼ੀਨ ਨਾਲ ਇਕੱਲੇ ਇਕੱਲੇ ਘਰ ਜਾ ਕੇ ਸੈਨੇਟਾਈਜ਼ ਕਰਾ ਰਹੇ ਹਾਂ ਤਾਂ ਕਿ ਮਤਲਬ ਕਿ ਜਿਹੜਾ ਕੋਈ ਵੀ ਘਰ ਜਿਹੜਾ ਵੀ ਰਹਿ ਨਾ ਜਾਵੇ ਸੈਨੇਟਾਈਜ਼ ਬਗੈਰ, ਕਿਉਂਕਿ ਇੱਕ ਕਰੋਨਾ ਬਿਮਾਰੀ ਬਹੁਤ ਭਿਆਨਕ ਬਿਮਾਰੀ ਹੈ ਔਰ ਇੱਕੋ ਇਲਾਜ ਹੈ ਕਿ ਜਿਹੜਾ ਸੈਨੇਟਾਈਜ਼ ਜਿੰਨਾ ਵੀ ਕੀਤਾ ਜਾਏ ਉਹਨਾਂ ਬਿਮਾਰੀ ਜਿਹੜੀ ਉਹ ਘਟਦੀ। ਸਰ ਜਿਸ ਤਰ੍ਹਾਂ ਤੁਸੀਂ ਦੇ ਦਿਓ ਕਿ ਪੰਜਾਬ ਦੇ ਵਿੱਚ ਜਿਹੜਾ ਅੰਕੜਾ ਹੈ ਮੌਤ ਦਾ ਜਿਹੜਾ ਅੰਕੜਾ ਹੈ ਕਰੋਨਾ ਦੇ ਜ਼ਰੀਏ ਉਹ ਵੱਧ ਰਿਹਾ ਹੈ, ਉਸ ਦੇ ਬਾਰੇ ਤੁਸੀਂ ਕੀ ਕਹੋਗੇ? ਮੇਰਾ ਖਿਆਲ ਹੈ ਕਿ ਮੇਰੇ ਵਾਰਡ ਨੰਬਰ 36 'ਚ ਲਾਗੇ ਜਿਹੜੀ 34 ਹੈ ਅਤੇ 33 ਹੈ ਪਰ ਲੇਕਿਨ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਨੇ। ਅੱਜ ਤੱਕ ਨਾ ਕੋਈ ਕਰੋਨਾ ਦਾ ਮਰੀਜ਼ ਇੱਥੇ ਨਿਕਲਿਆ ਔਰ ਨਾ ਹੀ ਕੋਈ ਇਹੋ ਜਿਹੀ ਕੋਈ ਬਿਮਾਰੀ ਹੈ। ਇਸ ਕਰਕੇ ਮੈਂ ਤਾਂ ਪਰਮਾਤਮਾ ਅੱਗੇ ਵਾਹਿਗੁਰੂ ਅੱਗੇ ਇਹ ਬੇਨਤੀ ਕਰਦਾ ਕਿ ਪ੍ਰਭੂ ਬਿਲਕੁਲ ਸਾਰਿਆਂ ਲੋਕਾਂ ਨੂੰ ਤੰਦਰੁਸਤੀ ਦੇ ਠੀਕ ਰੱਖੀ, ਕਰੋਨਾ ਬਿਮਾਰੀ ਤੋਂ ਦੂਰ ਰੱਖੀ, ਇਹ ਮੇਰੀ ਪਰਮਾਤਮਾ ਅੱਗੇ ਅਰਦਾਸ। ਸਾਡੇ ਚੈਨਲ ਪੰਜਾਬ ਫੋਕਸ ਟੀਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਥੈਂਕ ਯੂ। ਔਰ ਤੁਸੀਂ ਦੇਖਿਆ ਕਿ ਸ਼੍ਰੀ ਬਚਨਾ ਜੀ ਨੇ ਇੱਕ ਮੈਸੇਜ ਛੱਡਿਆ ਜੀ ਉਹਨਾਂ ਨੇ ਕੌਂਸਲ ਸਾਹਿਬ ਹੋਣ ਦੇ ਨਾਤੇ ਕਿ ਲੋਕਾਂ ਦੀ ਲਾਪਰਵਾਹੀ ਹੈ, ਲੋਕ ਕਿੰਨੇ ਅਣਗਹਿਲੀ ਹਨ, ਕਿੰਨੀ ਲਾਪਰਵਾਹੀ ਕਰ ਰਹੇ ਹਨ ਕਿ ਮਾਸਕ ਸਾਨੂੰ ਪਹਿਨਣਾ ਬਹੁਤ ਜ਼ਰੂਰੀ ਹੈ, ਡਿਸਟੈਂਸ ਬਣਾਉਣਾ ਬਹੁਤ ਜ਼ਰੂਰੀ ਹੈ ਔਰ ਬਿਨਾਂ ਵਜ੍ਹਾ ਤੋਂ ਘਰਾਂ ਦੇ ਬਾਹਰ ਆਉਣਾ ਬਹੁਤ ਜ਼ਰੂਰੀ ਹੈ। ਤੋ ਇਸ ਕਰਕੇ
ਸਾਨੂੰ ਵੀ ਇਸ ਚੀਜ਼ ਨੂੰ ਲੈ ਕੇ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੀ ਲੋੜ ਹੈ। ਸਭ ਕੁਝ ਸਰਕਾਰ ਦੇ ਉੱਪਰ ਡਿਪੈਂਡ ਨਹੀਂ ਕਰਦਾ। ਸਰਕਾਰ ਮਾਨਣੀ ਮੁੱਖ ਮੰਤਰੀ ਪੰਜਾਬ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਜੋ ਸਾਨੂੰ ਆਦੇਸ਼ ਦਿੱਤੇ ਹਨ ਕਿ ਸਾਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹਿਣਾ ਚਾਹੀਦਾ ਹੈ, ਮਾਸਕ ਜ਼ਰੂਰ ਪਾਲਣਾ ਚਾਹੀਦਾ ਹੈ ਔਰ ਬਿਨਾਂ ਵਜ੍ਹਾ ਤੋਂ ਸੜਕਾਂ ਦੇ ਉੱਪਰ ਨਹੀਂ ਆਉਣਾ ਚਾਹੀਦਾ। ਜੇਕਰ ਅਸੀਂ ਇਹਨਾਂ ਆਦੇਸ਼ਾਂ ਦੀ ਪਾਲਣਾ ਕਰਦੇ ਹਾਂ ਤਾਂ ਸਾਡਾ ਜਿਹੜਾ ਸਮਾਜ ਹੈ ਬਿਲਕੁਲ ਸੁਰੱਖਿਅਤ ਹੈ। ਤੋ ਇਹ ਸਰ ਸਾਡੇ ਵਾਰਡ ਨੰਬਰ 36 ਦੇ ਕੌਂਸਲ ਮੌਜੂਦਾ ਕੌਂਸਲਰ ਸ਼੍ਰੀ ਬਚਨਲਾਲ ਜੀ, ਜਿਹੜੇ ਕਿ ਕਾਫੀ ਦੇਰ ਤੋਂ ਸਾਡੇ ਨਾਲ ਜੁੜੇ ਸਨ ਔਰ ਲਗਾਤਾਰ ਆਪਣੇ ਇਲਾਕੇ ਦੇ ਵਿੱਚ ਸੈਨੀਟਾਈਜ਼ ਕਰ ਰਹੇ ਸਨ ਤਾਂ ਕਿ ਲੋਕ ਜਿਹੜੇ ਸੁਰੱਖਿਅਤ ਰਹਿਣ ਉਹਨੂੰ ਆ ਕੇ ਆਪਣੇ ਦਫ਼ਤਰ ਦੇ ਵਿੱਚ ਵੀ ਹਨ, ਆਪਣੇ ਦਫ਼ਤਰ ਦੀ ਜੋ ਵੀ ਹੈ ਕਾਰਵਾਈ ਉਹ ਆਪਣੇ ਕੰਮ ਨਿਭਾ ਰਹੇ ਹਨ। ਸ਼੍ਰੀ ਬਚਨਲਾਲ ਜੀ, ਹਾਂਜੀ ਸਰ ਜੀ, ਕੋਈ ਮੈਸੇਜ ਤੁਹਾਡੇ ਵੱਲੋਂ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ? ਤਕਰੀਬਨ ਮੈਂ ਇਹ ਕਹਿੰਦਾ ਕਿ ਜਿਹੜੀ ਕਰੋਨਾ ਬਿਮਾਰੀ ਕਰਕੇ ਲੋਕ ਇੱਕ ਤਾਂ ਸੋਸ਼ਲ ਡਿਸਟੈਂਸ ਜਿਹੜਾ ਉਹ ਜ਼ਰੂਰ ਰੱਖਣ, ਦੂਸਰਾ ਵਾਰ ਵਾਰ ਹੱਥ ਧੋਣ ਔਰ ਤੀਸਰਾ ਜਿਹੜਾ ਗੌਰਮੈਂਟ ਦੇ ਕੋਈ ਵੀ ਰੂਲ ਹੈ ਉਹਨੂੰ ਫੋਲੋ ਕਰਨ। ਅਤੇ ਗੌਰਮੈਂਟ ਕਹਿੰਦੀ ਬਾਹਰ ਨਹੀਂ ਨਿਕਲਣਾ ਤਾਂ ਬਾਹਰ ਨਹੀਂ ਨਿਕਲਣਾ ਚਾਹੀਦਾ, ਬੇਫਜ਼ੂਲ ਨਹੀਂ ਬਾਹਰ ਨਿਕਲਣਾ ਚਾਹੀਦਾ। ਜੇ ਕੋਈ ਜ਼ਰੂਰੀ ਕੰਮ ਹੈ ਤਾਂ ਫਿਰ ਹੀ ਬੰਦੇ ਨੂੰ ਬਾਹਰ ਜਾਣਾ ਚਾਹੀਦਾ। ਇਸ ਕਰਕੇ ਮੇਰੀ ਤਾਂ ਇਹੀ ਹੈ ਕਿ ਬਿਮਾਰੀ ਤਾਂ ਹੀ ਹਟ ਸਕਦੀ ਹੈ ਜੇਕਰ ਆਪਾਂ ਪੂਰੇ ਕਾਨੂੰਨ ਕਾਇਦੇ ਮੁਤਾਬਕ ਚੱਲਾਂਗੇ। ਕੌਂਸਲ ਸਾਹਿਬ ਜੀ ਨੇ ਜਿਸ ਤਰ੍ਹਾਂ ਕਿ ਆਪਣੇ ਪੂਜਾ ਨੂੰ ਹੋਣ ਦਾ ਜਿਹੜਾ ਸਬੂਤ ਦਿੱਤਾ ਹੈ, ਇਸ ਤਰ੍ਹਾਂ ਲੋਕਾਂ ਨੇ ਉਹ ਨਿਵੇਦਨ ਕੀਤਾ ਹੈ ਕਿ ਜੋ ਸਰਕਾਰ ਵੱਲੋਂ ਆਦੇਸ਼ ਜਾਰੀ ਹੋਇਆ ਹੈ ਸੋਸ਼ਲ ਡਿਸਟੈਂਸ ਆ, ਚਾਹੇ ਉਹ ਮਾਸਕ ਨੂੰ ਲੈ ਕੇ ਹੈ, ਚਾਹੇ ਉਹ ਵਾਰ ਵਾਰ ਹੱਥ ਧੋਣ ਨੂੰ ਹੈ, ਘਰਾਂ ਦੇ ਵਿੱਚ ਸੁਰੱਖਿਅਤ ਰਹਿਣ ਨੂੰ ਹੈ, ਔਰ ਇਹ ਮੈਸੇਜ ਜਿਹੜਾ ਆਮ ਜਨਤਾ ਨੂੰ ਪਹੁੰਚਾ ਰਹੇ ਹਨ ਤਾਂ ਕਿ ਲੋਕ ਜਿਹੜੇ ਹਨ ਇਸ ਨੂੰ ਫੋਲੋ ਕਰਨ ਔਰ ਸੁਰੱਖਿਅਤ ਰਹਿਣ। ਮੈਂ MLHP ਕੈਮਰਾਮੈਨ ਰਾਮ ਲਾਲ ਭਗਤ, ਪੰਜਾਬ ਫੋਕਸ ਟੀਵੀ।